जस पंजाबी देखने वाले ते पंजाबी माँ बोली नू प्यार करने वाले प्यारे प्यारे पंजाबियों नू मेरे वालों हमेशा की तरह प्यार भरी सत श्री अकाल। मैं हाजर हाँ जी जगतार सिंह जग्गी, अज का खास लाइव प्रोग्राम लैके। और मैं प्रोग्राम शुरू करने तो पहले दर्शकों को दस देव, प्रोग्राम जिमें कि दर्शक जानते होंगे अज के दिन होंगे कंपस फंडिंग सोल्यूशन की जी असी गल करी है। फंडिंग की जरूरत सानू हर खेत्र के पैंती है और कोई ना कोई हल भी सानू लभना पैंदा। वैसे बहुत सारिया बैंक जिहड़ियां हैगियां ने वह साडा हल कर दियां ने, पर कई थोड़ा बहुत कागजी पत्री या क्रैडिट स्कोर उन्नी की होंगी है तो वास्ते फिर कंपस जी है वह हल कढ़दी है, वह सोल्यूशन कढ़दी है। और कंपस की गल करिए ट्रकिंग के नाल संबंधित हर चीज़ जी है इतने हल हैगा इको छत के थले। तो नाल दी नाल मैं अज साडे दर्शकों वास्ते एक सहूलत थोड़ी जी ये है भी दविंदर सिंह साडे नाल हर हफ्ते जुड़ते हैं, तो अज तुसीं लाइव कॉल करके भी इहदे नाल कोई संबंधित गलबात हैगी सवाल तुहाडे ज़हन दे विच हैगा तो साडा कैलीफोर्निया का जिहड़ा स्टूडियो है वह नंबर जिहड़ा डायल करके इन्हां नूं कोई सवाल करना चाहो अपने वास्ते किसी भैन भरा वास्ते तो जरूर कर सकते हो। सो दविंदर सिंह जी नाल जुड़दे आ ते उहनां कोल जाणदे आ की उह सोल्यूशन करदे ने कंपस दे अधीन। जी दविंदर जी सति श्री अकाल जी, बहुत बहुत स्वागत। सति श्री अकाल जी जगतार भाई जी, तो तुहाडा बहुत बहुत स्वागत भी करते हैं, धन्यवाद भी करते हैं जी, क्योंकि तुसी एक उस तरह का प्रोग्राम साडे चैनल पर करते हो जिहड़ा कि एक है वक्री तरह का भी आ, ते नाल दी नाल बहुत वड्डी जरूरत है साडी कम्यूनिटी की खास तौर पर। जरूरत चलो फंडिंग की तो दविंदर जी होंगी है, पर नाल नाल जिहड़ी तुसी जानकारी दिंदे हो अवेयर करते हो बहुत सारिया गल्लां वास्ते वह भी एक वक्रा विशा हैगा तो वक्री देण हैगी आ जी। जी जगतार भाई जी, जिवें तुसी जानते हो कि जिवें बिजनेस विच किसे बिजनेस विच भी पर स्पैशली ट्रकिंग विच कई पिटफॉल्स कई जगह पर ना सानू पता नहीं होंदा कि जे असी किसी की भी मदद कर सकी है असी असी बड़े खुश होंदे कि असी अपने पंजाबी वीर भैण की असी थोड़ी जी सेवा की है, हेल्प की जी। ये ये अक्सर देखने वाली गल हैगी जी भी कई चीज़ें ऐसा ने जिदे कोई पैसा भी नहीं लगना तो कोई टाइम भी वेस्ट नहीं होना, तो पर एक फोन करन दे नाल ही किन्ने पैसे बच सकते हैं। अगर जिवें कहिंदे हुंदे आ भी तुपके तुपके नाल तलाब भर जांदा है, तो इवें ही जे असी थोड़े थोड़े पैसे भी बचाउण दी गल करिए तो मेरे ख्याल सालाना तो लखां डालर बन जाते होंगे जिहड़े कि तुसी तुहाडी कंपनी द्वारा कर सकते हैं। और ये बचाउण दी जे गल करिए जी असी पैसे बचाउण दी गल करिए तो असी गल शुरू करांगे ट्रकां दी इंश्योरेंस तो। इंश्योरेंस के असी अक्सर जिक्र करीदा तुहाडी ऐड दे विच भी चलता कि 2000 तो 7000 पर ट्रक सिर्फ इंश्योरेंस के विचों बचा सकते हैं। 2000 तो 7000 का मतलब है भी ड्राइवर की महीने की तनखा, अगर ड्राइवर रख्या तो वो लगभग महीने की तनखा जी है वो बारों बार ही निकल गई। अगर तुम 10 ड्राइवर रखे ने तो 10 की ड्राइवर की तनखा बारों बार तुम्हारी निकल गई है तो बाकी खर्चे जोड़े ने वो घट जाते हैं। सो ट्रकों की इंश्योरेंस का जरूर दसो जी। नाल मैं एक बार फिर साडे दर्शकों दस देव स्टूडियो का नंबर हैगा उत्ते कॉल करके हुण सवाल कर सकते हो 7187682523। तो दविंदर सिंह जी का नंबर स्क्रीन पर आ रहा 8883604437 कित भी संपर्क कर सकते हो जी। दविंदर जी आप ट्रक की इंश्योरेंस की गल करते जगतार भाजी, हम तुम जानते हो तो जे साडे वीर भैन हम सुनते पे हो भी जानते हैं कि जी इंश्योरेंस है वह मजबूरी हैगी, उस तो बगैर अस चला नहीं सकते ट्रक लीगली राइट, इस कानून के मुताबिक जो असं चलना चाहो राइट। तो कुछ भी हो सकता है, साडा फ्रेट भी जिहड़ा है कभी कभी फ्लिप हो जाता है, कभी कभी यू नो स्पोइल हो जाता है। जो हूँ एक्चुअली पिछले 2 घंटे हुए हैं कि एक ट्रक फसिया सीगा टैक्सिस में, इंश्योरेंस के थ्रू ही निकलेगा ना। सो इंश्योरेंस बहुत बहुत वड्डी चीज हैगी है। अनफॉर्चुनेटली सानू साडे जिहड़े वीर भैण ने कईआं नूं पता नहीं हैगा कि इंश्योरेंस लैणा कित्थों है या किवें किवें चलना है, क्योंकि कई इंश्योरेंस प्रोवाइडर्स जिहड़े हैगे ने ओह अपने जेब भरदे रहिंदे ने जी बिल्कुल। सो जिहड़ी इंश्योरेंस असी करदे आ रिस्क रिटेंशन ग्रुप इंश्योरेंस जी, ओहदा जिहड़ा हैगा वे जिहड़ा प्रीमियम हैगा वे ओह सेट नहीं हैगा, ओह बेस्ड हैगा तुहाडे ग्रोस दे उत्ते जी। हुण तुसी समझो ते महीने लई तुसी ट्रक नहीं चला रहे, किसी चीज़ दी तुहाडा एक्सल टुट गया है ना, या तुसी पंजाब चले गए किसी चीज़ लई राइट, तुहाडा प्रीमियम जिहड़ा हैगा ਉਹ ਘਟਾ ਉਹ ਘੱਟ ਜਾਂਦਾ ਹੈ, ਕਿਉਂਕਿ ਉਹ ਸਾਨੂੰ ਪਤਾ ਵੀ ਕਿ ਤੁਸੀਂ ਚਲਾਉਂਦੇ ਨਹੀਂ ਪਏ। ਜੇ ਤੁਸੀਂ ਚਲਾ ਨਹੀਂ ਰਹੇ ਤੇ ਅਸੀਂ ਕਿਉਂ ਤੁਹਾਡੇ ਤੋਂ ਉਨਾ ਹੀ ਖਿੱਚੀਏ ਰਾਈਟ।
ਇਹ ਤੇ ਜਿਸ ਸਰਵਿਸ ਹੈ ਤੁਹਾਨੂੰ ਸੋ ਮੋਸਟ ਪ੍ਰੀਮੀਅਮਸ ਐਨਜੀ ਹੈਗੇ ਨੇ ਕਿ ਹਰ ਮਹੀਨਾ ਇੱਕ ਇੱਕ ਜਿਹੜਾ ਹੈਗਾ ਵੇ ਉਹਨਾਂ ਹੀ ਪ੍ਰੀਮੀਅਮ ਨਿਕਲਦਾ ਹੈ ਜੀ ਸਾਡੇ ਚ ਡਿਫਰੈਂਸ ਉਹੀ ਹੈਗਾ ਕਿ ਜਦੋਂ ਤੁਸੀਂ ਚਲਾਓਗੇ ਉਹ ਤੁਹਾਡਾ ਪ੍ਰੀਮੀਅਮ ਸੈੱਟ ਹੋਏਗਾ ਜਦੋਂ ਤੁਸੀਂ ਨਹੀਂ ਚਲਾਓਗੇ ਉਹ ਅਸੀਂ ਘਟਾਉਂਦਾ ਨਹੀਂ ਇਹਦੇ 'ਚ ਸਾਡੇ ਹੀ ਇੱਥੇ ਇੱਕ ਮਿੱਤਰ ਪੁੱਛਦੇ ਸੀਗੇ ਇੱਥੇ ਚਲਾਉਂਦੇ ਨੇ ਟਰੱਕ ਉਹ ਕਹਿੰਦੇ ਵੀ ਜਿੱਦਾਂ ਤੁਸੀਂ ਦੱਸਦੇ ਹੋ ਵੀ ਜਿੰਨਾ ਚਲਾਓਗੇ ਉਨੀ ਇੰਸ਼ੋਰੈਂਸ ਲੱਗੇਗੀ ਕੀ ਕੋਈ ਇਹ ਵੀ ਹੈਗਾ ਕਿ ਮਿਨੀਮਮ ਇੰਨੇ ਦਿਨ ਹੋਣੇ ਚਾਹੀਦੇ ਜਦ ਮਿਨੀਮਮ 3 ਦਿਨ ਤੁਸੀਂ ਨਹੀਂ ਚਲਾਓਗੇ ਤਾਂ ਇੰਸ਼ੋਰੈਂਸ ਘਟੇਗੀ ਜਾਂ 1 ਦਿਨ ਵੀ ਅਗਰ ਨਹੀਂ ਚਲਾਉਂਦੇ ਉਹਦੇ 'ਚ ਵੀ ਕੁਛ ਐਸਾ ਸਿਸਟਮ ਹੈ ਇਹ ਜ਼ਰੂਰ ਥੋੜ੍ਹਾ ਜਿਹਾ ਕਲੀਅਰ ਕਰ ਦਿਓ ਇਹ ਬਹੁਤ ਚੰਗਾ ਸਵਾਲ ਹੈ ਜੀ ਐਕਚੁਅਲੀ ਅਸੀਂ ਗਿਣਤੀ ਜਿਹੜੀ ਹੈਗੀ ਨਾ ਉਹ ਦਿਨਾਂ ਦੇ ਉੱਤੇ ਨਹੀਂ ਕਰਦੇ ਅਸੀਂ ਗ੍ਰੋਸ ਰੈਵਨਿਊ ਤੇ ਕਰਦੇ ਆ ਅੱਛਾ ਜੀ ਤੁਸੀਂ 30 ਦਿਨ ਤੇ ਚਲਾਓ ਰਾਈਟ ਪਰ ਜਿਹੜਾ ਤੁਸੀਂ ਤੁਹਾਡਾ ਗ੍ਰੋਸ ਰੈਵਨਿਊ ਹੈ ਉਹ ਸਮਝੋ 15,000 ਹੈ 15,000 ਮਾਈਨਸ ਫਿਊਲ ਕਾਸਟ ਦਾ ਜਿਹੜਾ ਹੈਗਾ ਫਿਊਲ ਟੈਕਸ ਦਾ ਉਹ ਕੱਟ ਕੇ ਤੁਹਾਡਾ ਹੋ ਜਾਂਦਾ ਹੈ ਪ੍ਰੀਮੀਅਮ ਸੈੱਟ ਜੀ ਹੈ ਨਾ ਜੇ ਤੁਸੀਂ ਹੁਣ ਤੁਸੀਂ ਆਪਣਾ ਟਰੱਕ ਚਲਾ ਰਹੇ ਹੋ ਤੇ ਤੁਹਾਡਾ ਮਾਲ ਜਿਹੜਾ ਹੈਗਾ ਉਹ 30,000 ਤੁਸੀਂ ਤੁਹਾਡਾ ਗ੍ਰੋਸ ਪ੍ਰੋਫਿਟ ਹੈਗਾ ਉਹ ਫਿਰ ਪ੍ਰੀਮੀਅਮ ਉਹਦੇ ਨਾਲ ਹੀ ਚੇਂਜ ਹੋ ਜਾਂਦਾ ਹੈ ਕਦੀ ਕਦੀ ਅਸੀਂ ਨਹੀਂ ਚਲਾਉਂਦੇ ਇੰਨਾ 5,000 2,000 ਪ੍ਰੀਮੀਅਮ ਉਹਦੇ ਨਾਲ ਫਲਕਚੁਏਟ ਹੋ ਜਾਂਦਾ ਹੈ ਘਟਾ ਦਿੰਦੇ ਹਾਂ ਅਸੀਂ ਜੀ ਤੇ ਜਿਵੇਂ ਇਸ ਮਹੀਨੇ ਘੱਟ ਚੱਲਿਆ ਤੇ ਉਹਦੀ ਇੰਸ਼ੋਰੈਂਸ ਅਗਲੇ ਮਹੀਨੇ ਜਾ ਕੇ ਪੈਗੀ ਜਾਂ ਇਸੇ ਮਹੀਨੇ ਆਟੋਮੈਟਿਕ ਘੱਟ ਜਾਂਦੀ ਹੈ ਉਹਦੀ ਹੈ ਕਿ ਜਿਵੇਂ ਇੰਸ਼ੋਰੈਂਸ ਕੰਮ ਕਰਦਾ ਹੈ ਇਹ ਵੀ ਬੜਾ ਚੰਗਾ ਸਵਾਲ ਹੈ ਉਹ ਅਗਲੇ ਮਹੀਨੇ ਜੀ ਹਾਂ ਕਿਉਂਕਿ ਜਿਹੜੀ ਰਿਪੋਰਟਿੰਗ ਹੈਗੀ ਹੈ ਨਾ ਉਹ ਮਹੀਨੇ ਤੋਂ ਐਂਡ ਵਿੱਚ ਅੰਤ ਦੇ ਵਿੱਚ ਉਹ ਕਰਦੇ ਹੁੰਦੇ ਨੇ ਰਿਪੋਰਟਿੰਗ ਤੇ ਉਸ ਰਿਪੋਰਟਿੰਗ ਤੋਂ ਤੁਹਾਡਾ ਜਿਹੜਾ ਅਗਲਾ ਪ੍ਰੀਮੀਅਮ ਹੈ ਉਹਨੂੰ ਅਫੈਕਟ ਹੁੰਦਾ ਉਹ ਘੱਟ ਜਾਣਾ ਜਾਂ ਵੱਧ ਜਾਣਾ ਜੋ ਵੀ ਹੈ ਜੀ ਤੇ ਇਹ ਇਹਦੇ ਮਤਲਬ ਇਹ ਨਹੀਂ ਹੈ ਕਿ ਵੀ ਇੰਨੇ ਦਿਨ ਚੱਲੀ ਇੰਨੇ ਦਿਨ ਨਹੀਂ ਚੱਲੀ ਗੱਡੀ ਤੇ ਜਾਂ ਮਤਲਬ ਬੇਸ਼ੱਕ 15,000 ਉਹਨਾਂ ਨੇ 10 ਦਿਨ 'ਚ ਹੀ ਪੂਰਾ ਕਰ ਲਿਆ ਤਾਂ ਬੇਸ਼ੱਕ 30 ਦਿਨ 'ਚ ਕੀਤਾ ਹਾਂਜੀ ਹਾਂਜੀ ਹਾਂ ਇਹ ਬਹੁਤ ਵਧੀਆ ਪੁਆਇੰਟ ਹੈ ਜੀ ਮੈਨੂੰ ਇੱਥੇ ਸਾਡੇ ਦਵਿੰਦਰ ਹੈਗੇ ਨੇ ਦਵਿੰਦਰ ਹੀ ਉਹਨਾਂ ਦਾ ਨਾਮ ਦਵਿੰਦਰ ਹੋਠੀ ਹੈ ਟਰੱਕ ਚਲਾਉਂਦੇ ਤੇ ਉਹਨਾਂ ਨੇ ਪੁੱਛਿਆ ਸੀਗਾ ਅਤੇ ਉਹ ਪ੍ਰੋਗਰਾਮ ਦਾ ਵੀ ਹਿੱਸਾ ਬਣਦੇ ਨੇ ਕਦੇ ਕਦੇ ਮੇਰੇ ਦਾ ਅਤੇ ਅੱਛਾ ਇਹ ਤਾਂ ਬਹੁਤ ਵਧੀਆ ਹੋ ਗਿਆ ਇੰਸ਼ੋਰੈਂਸ ਦੀ ਗੱਲ ਜਿਹੜੀ ਹੈਗੀ ਹੈ ਕਿ 2,000 ਤੋਂ ਲੈ ਕੇ 7,000 ਤੱਕ ਘੱਟੋ ਘੱਟ ਅਸੀਂ ਬਚਾ ਸਕਦੇ ਹਾਂ ਜੇ ਕੰਪਸ ਦੇ ਥਰੂ ਜਿਹੜੀ ਇੰਸ਼ੋਰੈਂਸ ਕਰਾਉਣੇ ਆ ਆਰਟੀਓ ਠੀਕ ਹੈ ਤੇ ਹੁਣ ਇੱਕ ਐਗਜ਼ਾਮਪਲ ਤੁਸੀਂ ਦੇਖੋ ਭਾਜੀ ਹੁਣ ਪਿਛਲੇ ਮਹੀਨੇ ਜਿਹੜੇ ਸਟੋਰਮਸ ਆਏ ਸੀਗੇ ਨਾ ਟੈਕਸਿਸ ਦੇ ਹਾਂਜੀ ਬਹੁਤ ਜ਼ਿਆਦਾ ਕਈ ਸਾਡੇ ਮਿੱਤਰ ਜਿਹੜੇ ਸੀ ਉੱਥੇ ਫਸੇ ਹੋਏ ਸੀਗੇ ਹੁਣ ਉਹਨਾਂ ਦਾ ਜਿਹੜਾ ਹੈਗਾ ਵੇ ਜਿਹੜਾ ਫਰੇਟ ਹੈ ਉਹ ਤੇ ਉਹ ਪਹੁੰਚਾ ਨਹੀਂ ਸਕਦੇ ਕਿਉਂਕਿ ਉੱਥੇ ਫਸੇ ਹੋਏ ਨੇ ਤੇ ਇਹ ਵੀ ਤੇ ਠੀਕ ਗੱਲ ਨਹੀਂ ਹੈ ਕਿ ਅਗਲੇ ਮਹੀਨੇ ਉਹੀ ਪ੍ਰੀਮੀਅਮ ਉਹਨਾਂ ਨੂੰ ਪੇ ਕਰਨਾ ਪਏ ਬਿਲਕੁਲ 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 ਹਾਂ ਇਹ ਵੀ ਹੈ ਕਿਉਂਕਿ ਇਹ ਹੁਣ ਕੁਦਰਤੀ ਆਫਤਾਂ ਜਿਹੜੀਆਂ ਜੀ ਬਹੁਤ ਜ਼ਿਆਦਾ ਚਾਰ ਚੁਫੇਰੇ ਹੈਗੀਆਂ ਟੈਕਸਸ ਵਾਲਾ ਕੇਸ ਤਾਂ ਹੁਣ ਰੀਸੈਂਟਲੀ ਹੈਗਾ ਔਰ ਸਾਰਿਆਂ ਦੇ ਸਾਹਮਣੇ ਹੈ ਕਿ ਟਰੱਕਾਂ ਦੇ ਲੋਡ ਜਿਹੜੇ ਆ ਉਹਨਾਂ ਵਿਚਾਰਿਆਂ ਨੂੰ ਜੇ ਕਿਸੇ ਦੀ 15 ਤਰੀਕ ਸੀ ਤਾਂ ਕਹਿੰਦੇ ਜੀ ਹੁਣ 25 ਨੂੰ ਆਇਆ ਉੱਥੇ ਕੋਈ ਬੰਦਾ ਹੀ ਨਹੀਂ ਹੈਗਾ ਕਿਤੇ ਬਿਜਲੀ ਨਹੀਂ ਹੈਗੀ ਸੋ ਇਹੋ ਜਿਹੇ ਮੌਕੇ 'ਤੇ ਬਹੁਤ ਕੰਮ ਆ ਸਕਦੀ ਹੈ ਅਚਾਨਕ ਜਿਹੜੀ ਨੌਬਤ ਆਉਂਦੀ ਹੈ ਇੰਸ਼ੋਰੈਂਸ ਤੁਹਾਡਾ ਜੀ ਅਤੇ ਦੂਜਾ ਅਸੀਂ ਬੱਚਤ ਦੀ ਗੱਲ ਕਰਦੇ ਹੁੰਦੇ ਹਾਂ ਜੀ ਇੱਕ ਤਾਂ ਚਲੋ ਲੋਨ ਦੀ ਗੱਲ ਜਿਹੜੀ ਹੈ ਟਰੱਕਾਂ ਦੀ ਉਹ ਵੀ ਕਰਾਂਗੇ ਬਾਅਦ ਦੇ ਵਿੱਚ ਪਰ ਜਿਹੜੀ ਅਸੀਂ ਫਿਲਹਾਲ ਬੱਚਤ ਦੀ ਗੱਲ ਕਰਦੇ ਹਾਂ ਵੀ ਥੋੜ੍ਹੀ ਜਿਹੀ ਹਿੰਮਤ ਦੇ ਨਾਲ ਥੋੜ੍ਹੀ ਜਿਹੀ ਐਫਰਟਸ ਦੇ ਨਾਲ ਅਸੀਂ ਕਾਫੀ ਪੈਸੇ ਬਚਾ ਸਕਦੇ ਹਾਂ ਟਰੱਕਾਂ ਦੇ ਸਿਲਸਿਲੇ ਦੇ ਵਿੱਚ ਅਤੇ ਅਗਲਾ ਸਟੈਪ ਜਿਹੜਾ ਹੈਗਾ ਇਹ ਦੱਸਦੇ ਨੇ ਡਿਸਕਾਊਂਟਡ ਫਿਊਲ ਕਾਰਡ ਜਿਹੜਾ ਦਵਿੰਦਰ ਜੀ ਤੁਸੀਂ ਦੱਸਦੇ ਹੋ ਉਹਦੇ ਬਾਰੇ ਵੀ ਜ਼ਰੂਰ ਇੱਕ ਵਾਰ ਫਿਰ ਜਾਣਕਾਰੀ ਦਿਓ ਬਿਲਕੁਲ ਬਿਲਕੁਲ ਇਹ ਹੁਣ ਦੂਜੀ ਚੀਜ਼ ਭਾਜੀ ਜਿਹੜੀ ਹੈਗੀ ਹੈ ਜੋ ਬਿਗਾਇਰ ਅਸੀਂ ਟਰੱਕ ਚਲਾ ਹੀ ਨਹੀਂ ਸਕਦੇ ਫਿਊਲ ਹੈ ਨਾ ਬਿਲਕੁਲ ਦੋਨੋਂ ਚੀਜ਼ਾਂ ਇੰਸ਼ੋਰੈਂਸ ਵੀ ਅਤੇ ਫਿਊਲ ਵੀ $300 ਪਰ ਟਰੱਕ ਪਰ ਹਫਤੇ ਦਾ ਅਸੀਂ ਬਚਾ ਸਕਦੇ ਹਾਂ ਰਾਈਟ ਜਿਹੜਾ ਸਾਡਾ ਡਿਸਕਾਊਂਟ ਹੈਗਾ ਰਾਈਟ ਸਾਡੇ ਕੋਲ ਤੁਸੀਂ ਕਈ ਜਗ੍ਹਾ ਤੇ ਵੀ ਯੂਜ਼ ਕਰ ਸਕਦੇ ਹੋ ਹੁਣ ਜਿਵੇਂ ਫਲਾਇੰਗ ਜਿਹੜਾ ਹੈਗਾ ਪਾਇਲਟ ਫਲਾਇੰਗ ਜੇ ਤੇ ਲਵਸ ਤੇ ਥੋਰਨਟਨ ਤੇ ਰੋਡ ਰੇਂਜਰ ਤੇ ਬੜੇ ਬੜੇ ਸਟੇਸ਼ਨ ਹੈਗੇ ਨੇ ਸਾਡੇ ਰਾਈਟ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਤੇ ਉੱਥੇ ਤੁਹਾਨੂੰ ਡਿਸਕਾਊਂਟ ਤੁਸੀਂ ਲਿਆ ਸਕਦੇ ਹਾਂ ਜੀ ਇੱਕ ਉਹ ਕਾਰਡ ਹੈ ਜਿੱਥੇ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਹੁਣ ਕਈ ਜਗ੍ਹਾ ਤੇ ਤੁਹਾਨੂੰ ਜ਼ਿਆਦਾ ਡਿਸਕਾਊਂਟ ਮਿਲੇਗਾ ਕਈ ਜਗ੍ਹਾ ਤੇ ਘੱਟ ਮਿਲੇਗਾ ਉਹ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ ਹੈ ਨਾ ਤੁਸੀਂ ਉੱਥੇ ਹੀ ਰੁਕੋ ਜਿੱਥੇ ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਮਿਲੇ ਜੀ ਪਰ ਜੋ ਹੈਗਾ ਵੇ ਹੁਣ ਕਈ ਸਾਡੇ ਵੀਰ ਭੈਣ ਨੇ ਜਿਹੜੇ ਆਪਣੇ ਕ੍ਰੈਡਿਟ ਕਾਰਡ ਉੱਤੇ ਪਾਉਂਦੇ ਨੇ ਉਹਦੇ ਉੱਤੇ ਜੇ ਤੁਸੀਂ ਕਹੋ 3% ਤੁਹਾਡਾ ਉਹ ਹੈਗਾ ਵੇ ਰਿਟਰਨ ਰਾਈਟ ਪਰ ਡਾਲਰ ਤੁਸੀਂ 3 ਸੈਂਟ ਬਚਾ ਰਹੇ ਹੋ ਜੀ ਬਿਲਕੁਲ ਪਰ ਜਿਹੜੇ ਫਿਊਲ ਕਾਰਡਸ ਹੈਗੇ ਨੇ ਦੇਖੋ 12 ਸੈਂਟ ਤੋਂ ਲੈ ਕੇ ਯੂ ਨੋ 60 ਸੈਂਟ ਤੱਕ ਅਸੀਂ ਬਚਾ ਸਕਦੇ ਹਾਂ ਤੁਹਾਨੂੰ ਰਾਈਟ ਪਰ ਗੈਲਨ ਉਹਦੇ ਜਿਹੜਾ ਹਾਂਜੀ ਉਹਦੇ ਜਿੰਨਾ ਫਾਇਦਾ ਹੈਗਾ ਪਰ ਗੈਲਨ ਦੇ ਵਿੱਚ ਰਾਈਟ ਤੁਸੀਂ
ਦੇਖੋ 300 ਪਰ ਮਹੀਨੇ ਪਰ ਹਫਤਾ ਪਰ ਟਰੱਕ ਦਾ ਤੇ 1200 ਪਰ ਮਹੀਨਾ ਪਰ ਟਰੱਕ ਅੰਦਾਜ਼ਾ ਲਗਾ ਲਓ। ਔਰ ਅਗਰ 70-80 ਟਰੱਕ ਵੀ ਨੇ 100 ਟਰੱਕ ਵੀ ਨੇ ਆਪਣੇ ਪੰਜਾਬੀਆਂ ਦੇ ਤਖਾ ਆਮ ਹੀ ਹੈਗੇ ਨੇ 8-8-10-10 ਤਾਂ ਆਮ ਹੀ ਹੈ ਜੀ 8-8-10-10 ਦੀ ਵੀ ਗੱਲ ਕਰੀਏ ਤਾਂ ਫਿਰ ਵੀ ਲਗਭਗ 15-20 ਹਜ਼ਾਰ ਪਰ ਟੋਟਲ ਬਚ ਜਾਂਦਾ। ਹਾਂਜੀ ਬਿਲਕੁਲ ਬਿਲਕੁਲ। ਅਤੇ ਇਹ ਵੀ ਇੱਕ ਇਹ ਫਿਰ ਕਿੱਦਾਂ ਪ੍ਰਾਪਤ ਕਰ ਸਕਦੇ ਜੀ ਫਿਊਲ ਕਾਰਡ ਜਿਹੜਾ ਹੈਗਾ ਡਿਸਕਾਊਂਟਡ ਕਾਰਡ, ਇਹ ਤੁਸੀਂ ਫੋਨ 'ਤੇ ਗੱਲ ਕਰਦੇ ਅਤੇ ਤੁਸੀਂ ਮੇਲ ਵਗੈਰਾ ਕਰ ਦਿੰਦੇ ਹੋ, ਕੀ ਸਿਸਟਮ ਹੈ? ਸੋ ਅਸੀਂ ਦੋ ਚੀਜ਼ਾਂ ਕਰਦੇ ਹਾਂ। ਸਾਡੀ ਇੱਕ ਪਾਰਟਨਰ ਕੰਪਨੀ ਹੈਗੀ ਹੈ ਨੋਰਥ ਸਟਾਰ ਲੌਜਿਸਟਿਕਸ, ਉਹ ਵੀ ਭੇਜਦੀ ਹੁੰਦੀ ਹੈ ਈਮੇਲਸ। ਤੁਸੀਂ ਜੇ ਤੁਹਾਨੂੰ ਸਾਡੀ ਈਮੇਲ ਮਿਲੀ ਉਹਦੇ ਉੱਤੇ ਤੁਸੀਂ ਕਲਿੱਕ ਕਰਕੇ ਨਾ ਤੁਸੀਂ ਫੋਰਮ ਭਰ ਸਕਦੇ ਹੋ ਜਿਹਦੇ 'ਚ ਤੁਹਾਡਾ ਐਮ ਸੀ ਨਾਂ ਨੰਬਰ ਹੈਗਾ ਵੇ, ਅਤੇ ਅਸੀਂ ਤੁਹਾਨੂੰ ਕਾਲ ਕਰ ਦਾਂਗੇ ਡਾਇਰੈਕਟਲੀ, ਹੈ ਨਾ। ਅਤੇ ਜੇ ਤੁਸੀਂ ਛੇਤੀ ਤੋਂ ਛੇਤੀ ਕੰਮ ਕਰਾਉਣਾ ਤੁਸੀਂ ਇਹ ਨੰਬਰ ਕਾਲ ਕਰ ਲਓ ਅਤੇ ਅਸੀਂ ਉਸ ਤੋਂ ਵੀ ਤੁਹਾਡਾ ਕੰਮ ਕਰਾ ਦਾਂਗੇ ਜੀ ਫਿਊਲ ਕਾਰਡ ਜਿਹੜਾ ਹੈਗਾ ਡਿਸਕਾਊਂਟਡ। ਅਤੇ ਦੂਜੀ ਗੱਲ ਇਹ ਹੈ ਕਿ ਇਹ ਕਿਸੇ ਖਾਸ ਸਟੇਟ ਦੇ ਵਿੱਚ ਵੀ ਚੱਲਦਾ ਹੈ ਜਾਂ ਕੋਈ ਐਸੀ ਸਟੇਟ ਹੈਗੀ ਅਮਰੀਕਾ ਦੀ ਜਿੱਥੇ ਇਹ ਫਿਊਲ ਕਾਰਡ ਨਾ ਚੱਲਦਾ ਹੋਵੇ, ਜਾਂ ਅਮਰੀਕਾ ਤੋਂ ਬਾਹਰ ਵੀ ਚੱਲਦਾ? ਇਹ ਐਕਚੁਲੀ ਭਾਜੀ ਜਿੱਥੇ ਵੀ ਤੁਸੀਂ ਟਰੱਕ ਚਲਾ ਸਕੋਗੇ ਨਾ ਉੱਥੇ ਚੱਲੇਗਾ। ਹੁਣ ਕੈਨੇਡਾ 'ਚ ਵੀ ਚੱਲਦਾ ਵੇ, ਆਪਣਾ ਕੰਟੀਨੈਂਟਲ US ਵਿੱਚ ਵੀ ਚੱਲਦਾ ਵੇ, ਹਲੇ ਮੈਕਸੀਕੋ 'ਚ ਨਹੀਂ ਚੱਲਿਆ ਪਰ ਉਹ ਵੀ ਹੋ ਜਾਏਗਾ। ਅੱਛਾ ਮੈਕਸੀਕੋ ਅਜੇ ਨਹੀਂ ਹੈ? ਹਾਂਜੀ ਠੀਕ ਹੈ ਜੀ ਠੀਕ ਹੈ। ਪਰ ਕਿੰਨੇ ਸਾਡੇ ਵੀਰ ਭੈਣ ਟਰੱਕ ਚਲਾਉਂਦੇ ਨੇ ਮੈਕਸੀਕੋ ਦੇ ਬੋਰਡਰ ਤੋਂ ਪਾਰ ਕਰਕੇ ਨਾ ਜੀ, ਕੋਈ ਹੈ ਹੀ ਨਹੀਂ ਇੰਨਾ ਜੀ। ਅਤੇ ਦਵਿੰਦਰ ਜੀ ਇਸੇ ਤਰ੍ਹਾਂ ਜੁੜੇ ਰਹੋ, ਇੱਕ ਬ੍ਰੇਕ ਲੈਣੀ ਪੈਣੀ ਹੈ ਛੋਟੀ ਜੀ, ਬ੍ਰੇਕ ਤੋਂ ਬਾਅਦ ਫਿਰ ਅਸੀਂ ਹੋਰ ਜਾਣਕਾਰੀ ਲਵਾਂਗੇ। ਖਾਸ ਤੌਰ 'ਤੇ ਸਾਡੇ ਦਰਸ਼ਕਾਂ ਨੂੰ ਦੱਸ ਦਈਏ ਟਰੱਕਾਂ ਦੇ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੈਗੀ, ਕੋਈ ਵੀ ਫੰਡਿੰਗ ਦੀ ਗੱਲ ਹੈਗੀ ਆ, ਲੋਨ ਕਰਾਉਣਾ ਜਾਂ ਕਿਸੇ ਤਰ੍ਹਾਂ ਦੀ ਵੀ ਗੱਲ ਹੈਗੀ ਤਾਂ ਤੁਸੀਂ ਕੱਲ੍ਹ ਕਰ ਸਕਦੇ ਹੋ ਦਵਿੰਦਰ ਸਿੰਘ ਜੀ ਨਾਲ। ਇੱਕ ਬ੍ਰੇਕ ਲੈਂਦੇ ਹਾਂ ਅਤੇ ਬ੍ਰੇਕ ਤੋਂ ਬਾਅਦ ਫਿਰ ਅਸੀਂ ਦਵਿੰਦਰ ਸਿੰਘ ਜੀ ਕੋਲੋਂ ਕੁਝ ਹੋਰ ਸਵਾਲ ਪੁੱਛਾਂਗੇ ਅਤੇ ਤੁਸੀਂ ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ ਇੱਕ ਵਾਰ ਫਿਰ, ਅਤੇ ਦਵਿੰਦਰ ਸਿੰਘ ਜੀ ਕੰਪਸ ਫੰਡਿੰਗ ਸਲਿਊਸ਼ਨ ਤੋਂ ਜੁੜੇ ਨੇ, ਉਹਨਾਂ ਦਾ ਹੋਰ ਲਾਹਾ ਲੈਂਦੇ ਜਿੰਨਾ ਵੀ ਆਪਣੇ ਕੋਲ ਸਮਾਂ ਹੈਗਾ ਉਹਦੇ 'ਚ ਵੱਧ ਤੋਂ ਵੱਧ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਦਵਿੰਦਰ ਜੀ ਆਪਾਂ ਪੈਸੇ ਤਾਂ ਵਾਹਵਾ ਬਚਾਤੇ ਲੋਕਾਂ ਦੇ, ਅਤੇ ਕਾਫੀ ਜੇ ਥੋੜ੍ਹਾ ਬਹੁਤ ਵੀ ਧਿਆਨ ਦੇਣ ਸਾਡੇ ਪੰਜਾਬੀ ਜਿਹੜੇ ਹੈਗੇ ਨੇ ਇਸ ਪਾਸੇ, ਤਾਂ ਕਾਫੀ ਜ਼ਿਆਦਾ ਮੇਰੇ ਹਿਸਾਬ ਨਾਲ ਮਤਲਬ ਪੈਸਾ ਬਚ ਸਕਦਾ ਹੈ ਇੰਸ਼ੋਰੈਂਸ ਦੀ। ਅਤੇ ਨਾਲ ਦੀ ਨਾਲ ਅਸੀਂ ਗੱਲ ਕੀਤੀ ਹੈ ਫਿਊਲ ਕਾਰਡ ਦੀ, ਸੋ ਇਹ ਤਾਂ ਹੋ ਗਈ। ਹੁਣ ਅਗਲੀ ਗੱਲ ਇਹ ਹੈ ਕਿ ਕੰਪਸ ਦੇ ਵਿੱਚ ਕਿਹੜੀਆਂ ਕਿਹੜੀਆਂ ਸਰਵਿਸਿਜ਼ ਹੈਗੀਆਂ ਨੇ ਅਤੇ ਕਿੱਥੋਂ ਕਿੱਥੋਂ ਤੱਕ ਉਹ ਤੁਸੀਂ ਕਰ ਸਕਦੇ ਹੋ, ਸਰਵਿਸ ਦੇ ਸਕਦੇ ਹੋ ਕੰਪਸ ਦੇ ਅਧੀਨ? ਬਿਲਕੁਲ ਬਿਲਕੁਲ। ਦੇਖੋ ਅਸੀਂ ਤਾਂ ਹੁਣ ਗੱਲ ਕੀਤੀ ਹੈ ਫਿਊਲ ਕਾਰਡਸ ਦੇ ਬਾਰੇ, ਹੈ ਨਾ, ਅਤੇ ਨਾਲ ਨਾਲ ਇੰਸ਼ੋਰੈਂਸ ਦੇ, ਪਰ ਇਹਨਾਂ ਤੋਂ ਬਗੈਰ ਸਾਡੇ ਕੋਲ ਹੋਰ ਵੀ ਸਰਵਿਸਿਜ਼ ਹੈਗੀਆਂ ਨੇ। ਹੁਣ ਫੈਕਟਰਿੰਗ ਜਾਂ ਕੈਸ਼ ਫਲੋ ਵੀ ਸਾਡੇ ਕੋਲ ਸਰਵਿਸ ਹੈਗੀ ਹੈ ਜਿਹਨੂੰ ਅਸੀਂ ਆਮ ਤੌਰ 'ਤੇ ਫੈਕਟਰਿੰਗ ਕਹਿੰਦੇ ਹਾਂ ਜੀ, ਰਾਈਟ। ਅਤੇ ਜਿਹੜੀ ਇਕੁਇਪਮੈਂਟ ਫਾਈਨੈਂਸ ਦੀ ਵੀ ਹੈਗੀ ਹੈ, ਤੁਹਾਨੂੰ SBA ਜਾਂ PPP ਲੋਨਸ ਦੇ ਉਹਦੇ ਲਈ ਵੀ ਅਸੀਂ ਤੁਹਾਨੂੰ ਸੈੱਟ ਕਰ ਸਕਦੇ ਹਾਂ। ਡਿਸਪੈਚਿੰਗ ਦਾ ਵੀ ਕੰਮ ਕਰ ਸਕਦੇ ਹਾਂ, ਲੋਜਿਸਟਿਕਸ ਦਾ, ਰਾਈਟ। ਨਾਲ ਦੇ ਨਾਲ ਜਿਹੜਾ ਹੈਗਾ ਵੇ ਸਾਡੇ ਕੋਲ ਟਰੱਕ ਸੇਲਸ, ਟਰੱਕ ਰੈਂਟਲ, ਟ੍ਰੇਲਰ ਲੀਸਿੰਗ, ਇਹ ਵੀ ਸਾਰੇ ਹੈਗੇ ਨੇ ਜਦੋਂ ਜੇ ਤੁਹਾਨੂੰ ਇਕੁਇਪਮੈਂਟ ਚਾਹੀਦਾ ਹੋਵੇ। ਹੁਣ ਇਸ ਟਾਈਮ 'ਤੇ ਟਰੱਕ ਕਈਆਂ ਨੂੰ ਲੋੜ ਹੈ ਟਰੱਕਾਂ ਦੀ, ਪਰ ਜਿਹੜੀ ਉਹ ਹੈਗੀ ਹੈ ਨਾ ਡਿਮਾਂਡ ਜ਼ਿਆਦਾ ਹੈ, ਸਪਲਾਈ ਘੱਟ ਹੈਗੀ ਹੈ। ਅੱਛਾ ਜੀ। ਜਿਹੜੇ ਸਾਡੇ ਨਾਲ ਫੈਕਟਰ ਕਰਦੇ ਨੇ ਅਸੀਂ ਉਹਨਾਂ ਨੂੰ ਫਸਟ ਕਮ ਫਸਟ ਸਰਵ ਉਹ ਦਿੰਦੇ ਆ ਪ੍ਰਾਇਓਰਟੀ ਜੀ। ਅਤੇ ਠੀਕ ਹੈ ਜੀ, ਇਹਦੇ 'ਚ ਜਿਹੜੇ ਟ੍ਰੇਲਰ ਵਗੈਰਾ ਤੁਸੀਂ ਰੈਂਟ ਦੀ ਗੱਲ ਕੀਤੀ ਹੈ, ਰੈਂਟ ਤਾਂ ਫਿਰ ਮੇਰੇ ਖਿਆਲ ਇਹ ਕਿੱਥੇ ਕਿੱਥੇ ਤੁਹਾਡੇ ਆਫਿਸ ਹੈਗੇ ਜਿੱਥੋਂ ਰੈਂਟ ਕਰ ਸਕਦੇ ਦਰਸ਼ਕ? ਰੈਂਟਲ ਆਫਿਸ ਇੱਕ, ਹੁਣ ਤੁਸੀਂ ਤਾਂ ਕੈਲੀਫੋਰਨੀਆ 'ਚ ਹੈਗੇ ਹੋ, ਸਾਡੇ ਬਲੂਮਿੰਗਟਨ ਆਫਿਸ ਦੇ ਵਿੱਚ ਨਾ ਇੱਕ ਟ੍ਰੇਲਰ ਰੈਂਟਲ ਦਾ ਹੈਗਾ ਵੇ ਉੱਥੇ। ਹੋਰ ਕਿਹੜੇ ਆਫਿਸ ਦੇ ਵਿੱਚ, ਕਿਹੜੇ ਕਿਹੜੇ, ਦੁਬਾਰਾ ਦੱਸੋ। ਬਲੂਮਿੰਗਟਨ LA ਦੇ ਆਲੇ ਦੁਆਲੇ। LA ਕੋਲੇ? ਅੱਛਾ ਠੀਕ ਹੈ ਜੀ। ਹਾਂਜੀ ਹਾਂਜੀ। ਸੋ ਜਿਸ ਰਿਵਰ ਸਾਈਡ ਨੂੰ ਪਾਰਕ ਕਰਕੇ ਜਿਹੜਾ ਬਲੂਮਿੰਗਟਨ ਆਉਂਦਾ ਨਾ ਓਂਟੇਰੀਓ ਦੇ ਕੋਲ, ਉੱਥੇ ਇੱਕ ਆਫਿਸ ਉੱਥੇ ਹੈਗਾ ਵੇ। ਇੱਕ ਮਿਸ਼ੀਗਨ 'ਚ ਹੈ ਸਾਡਾ, ਸ਼ਿਕਾਗੋ 'ਚ ਵੀ ਇੱਥੇ ਹੈਗਾ ਵੇ, ਅਟਲਾਂਟਾ 'ਚ ਵੀ ਹੈ, ਕਿੰਟਕੀ 'ਚ ਵੀ ਹੈਗਾ ਵੇ, ਕਈ ਕਈ ਜਗ੍ਹਾ 'ਤੇ ਨੇ, ਹੁਣ ਨੇਪਲਸ ਫਲੋਰੀਡਾ ਵਿੱਚ ਵੀ ਹੈਗਾ ਵੇ। ਸੋ ਅਸੀਂ ਹਰ ਜਗ੍ਹਾ 'ਤੇ ਹੈਗੇ ਆ। ਜੇ ਤੁਸੀਂ ਕਿਤੇ ਹੈਗੇ ਹੋ ਜਿੱਥੇ ਸਾਡਾ ਆਫਿਸ ਨਹੀਂ ਹੈ, ਅਸੀਂ ਉਹ ਟ੍ਰੇਲਰ ਪਹੁੰਚਾ ਦਾਂਗੇ। ਅੱਛਾ, ਉੱਥੇ ਪਹੁੰਚਾ ਸਕਦੇ ਹਾਂ? ਹਾਂਜੀ ਜੀ। ਸੋ ਮੇਨ ਇਹੀ ਆ ਵੀ ਫੋਨ ਕਰਕੇ ਸਾਡੇ ਦਰਸ਼ਕ ਪੰਜਾਬੀ ਭੈਣ ਭਰਾ ਜਿਹੜਾ ਵੀ ਕੋਈ ਚਾਹੀਦਾ ਜਿਹਨਾਂ ਨੂੰ ਟ੍ਰੇਲਰ, ਅਤੇ ਉਹ ਫੋਨ ਕਰਕੇ ਇਹਨਾਂ ਕੋਲ ਪਤਾ ਕਰ ਸਕਦੇ ਆ ਵੀ ਕਿਹੜੇ ਏਰੀਏ 'ਚ ਤੁਸੀਂ ਉਹ ਅਤੇ ਕਿਹੜੇ ਏਰੀਏ 'ਚ ਇਹ ਟ੍ਰੇਲਰ ਮੁਹੱਈਆ ਕਰ ਸਕਦੇ ਨੇ। ਅਤੇ ਦੂਜੀ ਗੱਲ ਇਹ ਹੈ ਜੀ, ਜੇ ਕਿਸੇ ਕੰਪਨੀ ਨੇ ਮਤਲਬ ਕਈ ਵਾਰੀ ਕੰਪਨੀ ਨੂੰ ਅਚਾਨਕ ਲੋੜ ਪੈ ਜਾਂਦੀ ਹੈ ਕਾਫੀ ਸਾਰੇ ਟ੍ਰੇਲਰ ਦੀ, ਅਤੇ ਉਹ ਵੀ ਹੈਗੀ ਹੈ ਫੈਸਿਲਿਟੀ? ਫਿਰ ਉਹ ਵੀ ਕਰ ਸਕਦੇ ਹੋ, ਉਹਦੀ ਵੀ ਅਵੇਲੇਬਿਲਿਟੀ ਬਹੁਤ ਹੈਗੀ ਹੈ ਸਾਡੇ ਕੋਲ, ਸਾਡੇ ਕੋਲ ਕਈ ਟ੍ਰੇਲਰ ਹੈਗੇ ਨੇ ਜੀ। ਪਰ ਜੇ ਤੁਸੀਂ ਖਰੀਦਣਾ ਚਾਹੋ
ਅਸੀਂ ਰੈਂਟ ਕਰਦੇ ਹਾਂ ਪਰ ਸਾਡੇ ਕੋਲ ਉਹ ਵੀ ਹੈਗੇ ਨੇ ਦੂਜੀਆਂ ਵੀ ਕੰਪਨੀਆਂ ਹੈਗੀਆਂ ਜਿਹਦੇ ਅਸੀਂ ਉਹਨਾਂ ਦੇ ਨਾਲ ਕੰਮ ਕਰਦੇ ਹਾਂ ਤੁਹਾਨੂੰ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਸੈੱਟ ਕਰ ਦਾਂਗੇ ਪਰ ਅੱਛਾ, ਜਿਹੜਾ ਉਹਦਾ ਫਾਈਨੈਂਸਿੰਗ ਹੈ ਉਹ ਅਸੀਂ ਕਰ ਦਾਂਗੇ ਤੁਹਾਡੇ ਲਈ। ਫਾਈਨੈਂਸ ਕਰ ਸਕਦੇ? ਠੀਕ ਹੈ ਠੀਕ ਹੈ। ਹਾਂਜੀ ਬਿਲਕੁਲ। ਅਤੇ ਫਾਈਨੈਂਸ ਵਾਸਤੇ ਜਿਵੇਂ ਬੈਂਕਾਂ ਦੇ ਬਹੁਤ ਸਾਰੇ ਕਾਗਜ਼ ਪੱਤਰ ਚਾਹੀਦੇ ਹੁੰਦੇ ਆ, ਅਤੇ ਕੰਪਸ ਦੀ ਕੰਪਨੀ ਜਿਹੜੀ ਹੈ ਉਹਨਾਂ ਕੋਲੋਂ ਕਿਸੇ ਨੇ ਨਵਾਂ ਟਰੱਕ ਜਾਂ ਪੁਰਾਣਾ ਫਾਈਨੈਂਸ ਕਰਾਉਣਾ ਹੋਵੇ ਤਾਂ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਕੀ ਕੀ ਰਿਕੁਆਇਰਮੈਂਟਸ ਨੇ? ਤਿੰਨ ਐਪਲੀਕੇਸ਼ਨ ਫੋਰਮਸ ਨੇ, ਇੱਕ ਹੈਗਾ ਫੋਰਮ, ਇੱਕ ਹੈਗਾ ਤੁਹਾਡਾ ਐਸਿਟ ਦਾ, ਜੀ, ਅਤੇ ਤੀਜਾ ਹੈਗਾ ਜੇ ਤੁਹਾਡੇ ਕੋਲ ਕੋਈ ਹੋਰ ਲੋਨਸ ਨੇ। ਉਹ ਤਿੰਨ ਫੋਰਮਸ ਭਰ ਕੇ ਤੁਸੀਂ ਜੇ ਮੈਨੂੰ ਡਿਜੀਟਲੀ ਵੀ ਭੇਜ ਸਕਦੇ ਹੋ, ਰਾਈਟ, ਅਤੇ ਜਿਹੜਾ ਸਾਡਾ ਹੈਗਾ ਵੇ ਓਪਨ ਫਾਈਨੈਂਸ ਦਾ, ਮੈਂ ਉਹਦੇ ਨਾਲ ਡਾਇਰੈਕਟਲੀ ਕੰਮ ਕਰਦਾ ਵਾ, ਅਤੇ ਅਸੀਂ ਇਕੱਠੇ ਬੈਠ ਕੇ ਤੁਹਾਨੂੰ ਬੈਸਟ ਟੂ ਬੈਸਟ ਰੇਟ ਜਿਹੜਾ ਮਿਲ ਸਕੇ ਮਾਰਕੀਟ ਦੇ ਵਿੱਚ ਉਹ ਮਿਲਾ ਦਾਂਗੇ। ਹੁਣ ਇਹਦੇ 'ਚ ਬਸ ਇਹ ਗੱਲ ਹੈ ਕਿ ਅਸੀਂ ਦੇਖ ਲਿਆ ਕਿ ਤੁਹਾਡਾ ਕ੍ਰੈਡਿਟ ਸਕੋਰ ਕਿੰਨਾ ਹੈਗਾ ਨਾ, ਉਹ ਤਾਂ ਸਾਰੇ ਦੇਖਦੇ ਨੇ, ਸੋ ਉਹਦੇ ਉੱਤੇ ਵੀ ਡਿਪੈਂਡ ਕਰਦਾ ਵੇ, ਪਰ ਜਿੰਨਾ ਅਸੀਂ ਜ਼ਿਆਦਾ ਤੁਹਾਨੂੰ ਦੇ ਸਕਾਂਗੇ ਵਿਦ ਦ ਬੈਸਟ ਰੇਟ ਉਹੀ ਅਸੀਂ ਤੁਹਾਡੇ ਲਈ ਕਰਾਂਗੇ। ਹਾਂ ਨਹੀਂ, ਚਲੋ ਕ੍ਰੈਡਿਟ ਸਕੋਰ ਦੀ ਗੱਲ ਚੱਲੀ ਹੈ, ਅਤੇ ਬੈਸਟ ਰੇਟ ਜਿਹੜਾ ਅਸੀਂ ਬੈਸਟ ਰੇਟ ਮੰਨਦੇ ਹਾਂ, ਕੋਈ ਵੀ ਬੈਸਟ ਰੇਟ ਦੀ ਜਿਹੜੀ ਫਿਗਰ ਮੰਨਦੇ ਹਾਂ, ਉਹਦੇ ਵਾਸਤੇ ਕਿੰਨਾ ਮਿਨੀਮਮ ਕ੍ਰੈਡਿਟ ਸਕੋਰ ਚਾਹੀਦਾ ਜੀ? ਦੇਖੋ ਮਿਨੀਮਮ ਜਿਹੜਾ ਹੈਗਾ ਅਸੀਂ ਕਹਿੰਦੇ ਹਾਂ ਕਿ 650, 650 ਜੀ ਤੁਹਾਡਾ ਸਕੋਰ ਹੋਏ, ਯੂ ਨੋ ਥੋੜ੍ਹਾ ਜਿਹਾ ਉਹ ਉੱਤੇ ਥੱਲੇ ਹੋਏ, ਕੋਈ ਥੱਲੇ ਹੋਏ ਤਾਂ ਥੋੜ੍ਹਾ ਜਿਹਾ ਕੋਈ ਗੱਲ ਨਹੀਂ, 630 ਹੋ ਜਾਏ, ਯੂ ਨੋ ਅਸੀਂ ਨਾਲ ਕੰਮ ਚਲਾ ਲਾਂਗੇ, ਰਾਈਟ, ਪਰ 630 ਤੋਂ ਘੱਟ ਨਾ ਹੋਏ, ਪਰ ਜਿੰਨਾ ਵੱਧਦਾ ਜਿੰਨਾ ਜ਼ਿਆਦਾ ਹੋਏਗਾ, ਹੁਣ 700-720 ਹੋਇਆ, ਉਹ ਉਨਾ ਹੀ ਚੰਗਾ ਤੁਹਾਡਾ ਸਕੋਰ ਹੋ ਜਾਏਗਾ ਜਾਂ ਤੁਹਾਡੀ ਡਾਊਨ ਪੇਮੈਂਟ ਘੱਟਦੀ ਜਾਏਗੀ। ਅੱਛਾ, ਡਾਊਨ ਪੇਮੈਂਟ ਕਰਦੀ ਜਾਏਗੀ, ਅਤੇ ਇੰਟਰਸਟ ਦਾ ਵੀ ਮੇਰੇ ਖਿਆਲ ਸ਼ਾਇਦ ਫਰਕ ਪਏਗਾ ਥੋੜ੍ਹਾ ਬਹੁਤ, ਜੀ ਜੀ, ਅਤੇ ਹੋ ਜਾਏਗਾ 630 ਤੱਕ, ਅਤੇ ਥੋੜ੍ਹਾ ਬਹੁਤ ਇੰਟਰਸਟ ਵੱਧ ਘੱਟ ਹੋ ਸਕਦਾ। ਇੱਕ ਅਸੀਂ ਗੱਲ ਕਰਦੇ ਹੁੰਦੇ ਦਵਿੰਦਰ ਜੀ, ਹਮੇਸ਼ਾ ਵੀ ਤੁਸੀਂ ਇਨਵਾਈਸਿਸ ਜਿਹੜੀਆਂ ਹੈਗੀਆਂ ਉਹ ਵੀ ਖਰੀਦਦੇ ਹੋ, ਅਤੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਫਿਰ ਉਹ ਵੀ ਕਿਸੇ ਨੂੰ ਜ਼ਰੂਰਤ ਹੋਏਗੀ ਤੁਹਾਨੂੰ ਜ਼ਰੂਰ ਕਾਲ ਕਰਨਗੇ, ਕਿ 30 ਦਿਨ 60 ਦਿਨ ਜਾਂ ਬਹੁਤ ਸਾਰੀਆਂ ਕੰਪਨੀਜ਼ ਦਾ ਕੰਟਰੈਕਟ ਜਿਹੜਾ ਹੁੰਦਾ ਉਹ 90 ਡੇਜ਼ ਵੀ ਹੁੰਦਾ, ਕਿ ਤੁਸੀਂ ਜਿਹੜੀ ਪਹਿਲੀ ਪੇਮੈਂਟ ਅੱਜ ਸ਼ੁਰੂ ਕੀਤਾ ਕੰਮ, ਅਤੇ ਪਹਿਲੀ ਪੇਮੈਂਟ ਤੁਹਾਡੀ 90 ਦਿਨ ਬਾਅਦ ਮਿਲੇਗੀ। ਇਹੋ ਜਿਹਾ ਸਿਸਟਮ ਸ਼ਾਇਦ ਹਰ ਇੱਕ ਦਾ ਆਪੋ ਆਪਣਾ ਹੈਗਾ, ਅਤੇ ਉਹਨਾਂ ਵਾਸਤੇ ਕੀ ਸਹੂਲਤ ਹੈਗੀ ਖਾਸ ਤੁਹਾਡੇ ਕੋਲ? ਹਾਂਜੀ, ਉਹਨਾਂ ਲਈ ਵੀਰ ਜੀ ਹੈਗਾ ਕਿ ਜਿਹੜਾ ਫੈਕਟਰਿੰਗ ਹੈ ਨਾ ਸਾਡਾ, ਉਹ ਵੱਧ ਤੋਂ ਵੱਧ ਚੰਗਾ, ਕਿਉਂਕਿ ਜਿਹੜੀ ਤੁਹਾਡੀ ਕੈਸ਼ ਫਲੋ ਹੈ ਉਹ ਕੰਸਿਸਟੈਂਟਲੀ ਚੱਲਦੀ ਰਹੇਗੀ, ਹੈ ਨਾ। ਤੁਸੀਂ ਹੁਣ ਲੋਡ ਮੂਵ ਕੀਤਾ, ਜਿਵੇਂ ਤੁਸੀਂ ਕਿਹਾ ਹੁਣ 30 ਦਿਨ ਜਾਂ 90 ਦਿਨ ਤੁਹਾਨੂੰ ਪੈਸੇ ਨਾ ਮਿਲਣ, ਹਾਂਜੀ, ਇਹ ਗੱਲ ਚੱਲਦੀ ਹੀ ਨਹੀਂ ਹੈ, ਕਿਉਂਕਿ ਟਰੱਕ ਦੇ ਜਿਹੜੇ ਉਹ ਹੈਗੇ ਨੇ ਪੈਸੇ ਜਾਂ ਤੁਹਾਡੇ ਲੋਨ ਦੇ ਪੈਸੇ ਜਾਂ ਤੁਹਾਡੀ ਮੋਰਗੇਜ ਦੇ, ਘਰ ਦਾ ਮੋਰਗੇਜ ਜਿਹੜਾ ਹੋਇਆ ਉਹ ਹਰ 30 ਦਿਨ ਤੁਸੀਂ ਦੇਣਾ ਹੀ ਦੇਣਾ, ਜੀ ਜੀ, ਹੈ ਨਾ। ਤੁਸੀਂ 80 ਦਿਨ ਜਾਂ ਯੂ ਨੋ 40 ਦਿਨ ਵੇਟ ਕਰ ਹੀ ਨਹੀਂ ਸਕਦੇ ਉਹਦੇ ਲਈ। ਜੀ, ਸੋ ਅਸੀਂ ਕਰਦੇ ਹਾਂ ਕਿ ਤੁਹਾਡੀ ਜਿਹੜੀ ਇਨਵੋਇਸ ਹੈ ਅਸੀਂ ਉਹ ਖਰੀਦ ਲੈਂਦੇ ਹਾਂ, ਅਤੇ ਤੁਹਾਨੂੰ ਦੇ ਦਿੰਦੇ ਹਾਂ ਪੈਸੇ 1 ਜਾਂ 2 ਦਿਨ ਦੇ ਵਿੱਚ, ਰਾਈਟ। ਉਹਦੀ ਵੀ ਥੋੜ੍ਹੀ ਜਿਹੀ ਫੀ ਹੁੰਦੀ ਹੈ, ਯੂ ਨੋ 1%, 2%, 3%, ਇਹ ਡਿਪੈਂਡ ਕਰਦਾ ਤੁਹਾਡੇ ਕੋਲ ਕਿੰਨੇ ਟਰੱਕ ਨੇ, ਕਿੰਨਾ ਕੁ AR ਅਕਾਊਂਟਸ ਰਿਸੀਵੇਬਲਸ ਹੈਗੇ ਨੇ, ਜੀ, ਅਤੇ ਕਿੰਨਾ ਕੁ ਤੁਸੀਂ ਭੇਜਦੇ ਪਏ ਹੋ, ਅਤੇ ਅਸੀਂ ਤੁਹਾਨੂੰ ਉਹ ਪੈਸੇ ਫਟਾਫਟ ਦੇ ਦਿੰਦੇ ਹਾਂ, ਅਤੇ ਜਿਹੜਾ ਜਿਹੜੀ ਸਿਰ ਦਰਦੀ ਹੈ ਕਲੈਕਸ਼ਨਸ ਦੀ ਉਹ ਅਸੀਂ ਕਰ ਲੈਂਦੇ ਹਾਂ। ਠੀਕ ਹੈ, ਇਹ ਵੀ ਇੱਕ ਬਹੁਤ ਵਧੀਆ ਗੱਲ ਹੈਗੀ ਹੈ। ਅਤੇ ਹੋਰ ਤੁਸੀਂ ਕੋਈ ਨਵਾਂ ਮੇਰੇ ਖਿਆਲ ਸ਼ਾਇਦ ਨਾਲ ਐਡ ਕੀਤਾ ਸੀ ਕੁਛ, ਕੋਈ ਸਰਵਿਸ ਉਹ ਵੀ ਦੱਸੋ ਕਿਹੜੀ ਸੀਗੀ? ਅਸੀਂ ਐਕਚੁਅਲੀ ਨਵੀਂ ਸਰਵਿਸ ਜੋ ਐਡ ਕੀਤੀ ਸੀ ਉਹ ਡਿਸਪੈਚਿੰਗ ਦੀ ਸੀਗੀ। ਡਿਸਪੈਚਿੰਗ ਦਾ ਸੀਗਾ ਨਾਲ, ਹਾਂਜੀ, ਡਿਸਪੈਚਿੰਗ ਦੀ, ਜੀ। ਹੁਣ ਕਈ ਸਾਡੇ ਮਿੱਤਰ ਵੀਰ ਭੈਣ ਹੈਗੇ ਨੇ ਜਿਹੜੇ ਜਿਨ੍ਹਾਂ ਨੂੰ ਨੈਗੋਸ਼ੀਏਸ਼ਨ ਸਕਿੱਲਸ ਜਿਹੜੇ ਨੇ ਨਾ, ਜਾਂ ਤਾਂ ਉਹ ਨਵੇਂ ਨਵੇਂ ਆਏ ਹੋਏ ਨੇ, ਅਤੇ ਜਾਂ ਕੋਈ ਨਾ ਕੋਈ ਜਿਹੜਾ ਹੈਗਾ ਜਿਹੜੇ ਗੋਰੇ ਨੇ ਕਦੀ ਕਦੀ ਫਾਇਦਾ ਉਠਾ ਲੈਂਦੇ ਨੇ, ਕਹਿੰਦੇ ਓਕੇ ਇਹਨਾਂ ਦੀ ਇੰਗਲਿਸ਼ ਥੋੜ੍ਹੀ ਜਿਹੀ ਉਹ ਹੈਗੀ, ਅਸੀਂ ਟ੍ਰਿਕ ਕਰਕੇ ਉਹ ਕਰ ਲੈਂਦੇ ਹਾਂ। ਸੋ ਸਾਡਾ ਜਿਹੜਾ ਗੋਲ ਹੈਗਾ ਵੀ ਕਿ ਜਿਹੜਾ ਤੁਹਾਡਾ ਲੋਡ ਹੈ ਜਿੰਨਾ ਵੱਧ ਤੋਂ ਵੱਧ ਅਸੀਂ ਤੁਹਾਨੂੰ ਲਿਆ ਸਕੀਏ। ਹੁਣ ਇੱਕ ਮਾਰਕੀਟ ਰੇਟ ਹੁੰਦਾ ਹੈ, ਕਹਿੰਦੇ ਸਪਾਟ ਰੇਟ, ਰਾਈਟ। ਹੁਣ ਸਪਾਟ ਰੇਟ ਹੁਣ ਜੇ ਦੇਖੋ $2.30 ਤੇ ਪਰ ਮਾਇਲ ਚੱਲਦਾ ਪਿਆ ਵੇ ਜਾਂ ਕੁਛ ਇੰਜ, ਦਿਸ ਇਜ ਜਸਟ ਆਫ ਦ ਟਾਪ ਆਫ ਮਾਈ ਹੈਡ, ਮੈਂ ਜਿੱਦਾਂ ਨਹੀਂ ਦੇਖਿਆ, ਪਰ ਜੇ ਯੂ ਨੋ $2.30 ਤੇ ਹੈਗਾ ਵੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਤੋਂ ਵੱਧ ਤੁਹਾਨੂੰ ਪਰ ਮੀਲ ਮਿਲੇ। ਜੀ, ਬਹੁਤ ਵਧੀਆ। ਸੋ ਤੁਸੀਂ ਬਸ ਆਪਣੀ ਕੰਸੈਂਟ੍ਰੇਸ਼ਨ ਜਿਹੜੀ ਹੈ ਉਹ ਚਲਾਉਣ ਵਿੱਚ ਅਤੇ ਪੈਸੇ ਬਣਾਉਣ ਵਿੱਚ ਅਤੇ ਆਪਣਾ ਬਿਜ਼ਨਸ ਜਿਹੜਾ ਹੈਗਾ ਉਹਦੇ ਵਿੱਚ ਤਰੱਕੀ ਕਰਨ ਦੇ ਵਿੱਚ ਰੱਖੋ, ਜਿਹੜਾ ਤੁਹਾਨੂੰ ਉਹ ਹੈਗਾ ਵੀ ਲੇਨਸ ਨੇ, ਡਾਇਰੈਕਟ ਲੇਨਸ ਨੇ, ਸਪਾਟ ਮਾਰਕੀਟ ਦੇ ਉੱਤੇ ਅਸੀਂ ਉਹ ਜਿਹੜੀ ਕੈਲਕੂਲੇਸ਼ਨ ਕਰਕੇ ਉਹ ਤੁਹਾਨੂੰ ਦੇ ਦਾਂਗੇ। ਇੱਕ ਪਿਛਲੇ ਦਿਨਾਂ 'ਚ ਡਿਸਪੈਚਿੰਗ ਵਾਲਿਆਂ ਤੋਂ ਥੋੜ੍ਹੇ ਜਿਹੇ ਨਾਰਾਜ਼ ਚੱਲਦੇ ਸੀਗੇ ਕੰਪਨੀਆਂ ਜਾਂ ਕਹਿ ਲਓ ਜਾਂ ਡਰਾਈਵਰ ਚੱਲਦੇ, ਉਹ ਤਾਂ ਮੇਰੇ ਖਿਆਲ ਠੀਕ ਹੋ ਗਿਆ ਹੁਣ ਕੰਮ? ਉਹਨਾਂ ਨੂੰ ਗਿਲਾ ਸੀਗਾ ਵੀ ਸ਼ਾਇਦ ਕੋਈ ਜ਼ਿਆਦਾ ਕੋਈ ਪੈਸੇ ਪੂਸੇ ਦਾ ਚੱਕਰ ਸੀਗਾ। ਹੁਣ ਕਾਫੀ ਦੇਰ ਪਹਿਲਾਂ ਸੁਣਨ ਦੇ ਵਿੱਚ ਆਈ ਸੀ ਗੱਲ ਜਦੋਂ ਆ ਕੋਵਿਡ ਦਾ ਪੂਰਾ ਜ਼ੋਰ ਸੀਗਾ,
ਤੇ ਹੁਣ ਮੇਰੇ ਖਿਆਲ ਐਸੀ ਕੋਈ ਗੱਲ ਨਹੀਂ ਉਹ ਐਕਚੁਅਲੀ ਹੱਲੇ ਚੱਲਦਾ ਹੁੰਦਾ ਵੇ ਚੱਲਦਾ ਇਹਦੇ ਚ ਨਾ ਇੱਕ ਗੇਮ ਹੈਗੀ ਹੈ ਥੋੜੀ ਜਿਹੀ ਖੇਡ ਹੈਗੀ ਹੈ ਜਿਹੜੇ ਅੱਛਾ ਜੀ ਉਹ ਸ਼ਿਪਰ ਤੋਂ ਲੈਂਦੇ ਨੇ ਹਾਂਜੀ ਤੇ ਉਹ ਵੀ ਥੋੜਾ ਜਿਹਾ ਪੈਸਾ ਆਪਣੇ ਜੇਬ ਵਿੱਚ ਪਾ ਕੇ ਫਿਰ ਉਹ ਲੋਡ ਤੁਹਾਨੂੰ ਪ੍ਰੈਜ਼ੈਂਟ ਕਰਦੇ ਨੇ ਹਾਂ ਬ੍ਰੋ ਥੋੜਾ ਜਿਹਾ ਪੈਸਾ ਕੱਟਿਆ ਹੈਗਾ ਵੇ ਆਲਰੇਡੀ ਰਾਈਟ ਹੁਣ ਜਿਹੜਾ ਡਿਸਪੈਚਰ ਹੈਗਾ ਹੁਣ ਉਹਦੀ ਉਹਨੂੰ ਪਤਾ ਕਿ ਕਿੰਨਾ ਕੁ ਕੱਟਿਆ ਹੋਏਗਾ ਜਾਂ ਕਿਹੜਾ ਮਾਰਕੀਟ ਦੀ ਕੀ ਰੇਟ ਹੈ ਕਿਉਂਕਿ ਉਹ ਸਾਰਾ ਦਿਨ ਉਹੀ ਰਿਸਰਚ ਕਰਦਾ ਰਹਿੰਦਾ ਹੈ ਜਾਂ ਬ੍ਰੋਕਰਾਂ ਦੇ ਨਾਲ ਗੱਲ ਕਰਦਾ ਰਹਿੰਦਾ ਸੋ ਉਹਨੂੰ ਹੁਣ ਪਤਾ ਕਿ ਕਿੰਨਾ ਕੁ ਧੱਕਾ ਮੈਂ ਦੇ ਸਕਦਾ ਵਾ ਕਿ ਜਿਹੜਾ 2000 ਦਾ ਲੋਡ ਹੈਗਾ ਉਹ ਮੈਂ ਕਿੰਨਾ ਕੁ 2300 ਦਾ ਲੈ ਸਕਦਾ ਵਾ ਜਾਂ 2700 ਦਾ ਲੈ ਸਕਦਾ ਬਿਲਕੁਲ ਜੀ ਬਹੁਤ ਮਿਹਰਬਾਨੀ ਤੁਹਾਡੀ ਮੈਂ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਨੰਬਰ ਸਕਰੀਨ 'ਤੇ ਆ ਰਿਹਾ ਦਵਿੰਦਰ ਸਿੰਘ ਜੀ ਉਹਨਾਂ ਦਾ 1-888-360-4237 ਔਰ ਦਵਿੰਦਰ ਜੀ ਇਹਦੇ 'ਤੇ ਮੇਰੇ ਖਿਆਲ ਸਾਡੇ ਪੰਜਾਬੀ ਜੇ ਗੱਲ ਕਰਨਗੇ ਤਾਂ ਪੰਜਾਬੀ ਦੇ ਵਿੱਚ ਵੀ ਉਹਨਾਂ ਨੂੰ ਜਵਾਬ ਮਿਲੇਗਾ ਪੱਕਾ ਜੀ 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 ਸੋ ਇਸ ਨੰਬਰ 'ਤੇ ਕਾਲ ਕਰ ਲਓ ਜੇ ਦਵਿੰਦਰ ਜੀ ਦਾ ਨੰਬਰ ਚਾਹੀਦਾ ਹੋਵੇ ਮੈਨੂੰ ਵੀ ਸਾਡੇ ਦਰਸ਼ਕ ਜਿਹੜੇ ਉਹ ਕਾਲ ਕਰ ਸਕਦੇ ਨੇ ਅਤੇ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਦਵਿੰਦਰ ਜੀ ਅਤੇ ਤੁਸੀਂ ਜੁੜੇ ਸਾਡੇ ਨਾਲ ਇਸੇ ਤਰ੍ਹਾਂ ਹਰ ਹਫ਼ਤੇ ਜੁੜਦੇ ਰਹੋ ਅਤੇ ਜਾਣਕਾਰੀ ਦਿੰਦੇ ਰਹੋ ਫੰਡਿੰਗ ਸਲਿਊਸ਼ਨ ਖਾਸ ਤੌਰ 'ਤੇ ਟਰੱਕਾਂ ਦੇ ਬਾਰੇ ਕੋਈ ਵੀ ਫੰਡਿੰਗ ਦੀ ਗੱਲ ਆਉਂਦੀ ਆ ਤਾਂ ਤੁਹਾਡੀ ਕੰਪਨੀ ਉਹ ਮੁਹੱਈਆ ਕਰਦੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਭਾਅ ਜੀ ਮੈਂ ਇਸ ਇੱਕ ਹੋਰ ਚੀਜ਼ ਹੈਗੀ ਕਿ ਇਸ ਮਹੀਨੇ ਦੇ ਐਂਡ ਵਿੱਚ ਮੈਂ ਹੋਵਾਂਗਾ ਤੁਹਾਡੇ ਆਲੇ ਦੁਆਲੇ ਤੁਹਾਡੇ ਉੱਥੇ ਕੈਲੀਫੋਰਨੀਆ ਤੇ ਕੈਲੀਫੋਰਨੀਆ ਚ ਸੋ ਕਿਸੇ ਵੀਰ ਸੱਜਣ ਭੈਣ ਭਰਾ ਨੇ ਜੇ ਮਿਲਣਾ ਹੋਏ ਬੈਠ ਕੇ ਅਸੀਂ ਗੱਲ ਕਰ ਸਕਦੇ ਹਾਂ ਕਿ ਤੁਹਾਡਾ ਜਿਹੜਾ ਬਿਜ਼ਨਸ ਹੈ ਕਿਵੇਂ ਅਗਲੇ ਸਟੈਪ ਤੇ ਅਸੀਂ ਪਹੁੰਚਾ ਸਕੀਏ ਵਾਹ ਜੀ ਵਾਹ ਬਹੁਤ ਮਿਹਰਬਾਨੀ ਸਤਿ ਸ਼੍ਰੀ ਅਕਾਲ ਜੀ ਦਵਿੰਦਰ ਸਿੰਘ ਜੀ ਸੀਗੇ ਕੰਪਸ ਤੋਂ ਜਾਣਦੇ ਹੋ ਸਾਰੇ ਦਰਸ਼ਕ ਔਰ ਟਰੱਕਾਂ ਦੀ ਖਾਸ ਤੌਰ 'ਤੇ ਕੋਈ ਵੀ ਜ਼ਰੂਰਤ ਹੈਗੀ ਆ ਫੰਡਿੰਗ ਦੇ ਮਾਮਲੇ ਵਿੱਚ ਤਾਂ ਇਹ ਪੂਰੀ ਕਰਦੇ ਨੇ ਇਹਨਾਂ ਦੀ ਕੰਪਨੀ ਪੂਰੀ ਕਰਦੀ ਨੰਬਰ ਮੈਂ ਦੱਸ ਦਿੱਤਾ ਸੀ ਕਿਸੇ ਕੋਲ ਨੰਬਰ ਜ਼ਰੂਰਤ ਹੋਵੇ ਮੇਰੇ ਕੋਲੋਂ ਵੀ ਲੈ ਸਕਦੇ ਹੋ ਉਮੀਦ ਕਰਦਾ ਪ੍ਰੋਗਰਾਮ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ